ब्रॉडवे तुहाडे विदेश जाण दे सुपनियां नूं देवेगा हकीकत दी उड़ान। नमस्कार दोस्तों, जो दोस्त ब्रॉडवे इमिग्रेशन की सर्विसेज लेना चाहते हैं वो कैसे हमारे साथ कांटेक्ट कर सकते हैं उसके लिए मैं आपको शुरू में जरूर बताऊंगा। सो यू जस्ट हैव टू फॉलो थ्री स्टेप्स, अ सिंपल थ्री स्टेप्स। नंबर वन, यू नीड टू विजिट आवर वेबसाइट broadwaystudy.com। नंबर टू, यू नीड टू फिल अ फॉर्म। वेबसाइट पे एक फॉर्म होगा, यू हैव टू फिल योर नेम, नंबर एंड द कंट्री यू विश टू ट्रेवल। एंड नंबर थ्री, उसके बाद जब आप फॉर्म सबमिट करेंगे यू कैन सी आवर ऑनलाइन काउंसलर्स आउट देयर। यू कैन सेलेक्ट योर काउंसलर बाय जस्ट क्लिकिंग एनी वन ऑफ देम एंड द वीडियो कॉल विल स्टार्ट ऑटोमेटिकली। जैसे ही आप किसी एक काउंसलर के नाम पे क्लिक करेंगे वो वीडियो कॉल अपने आप ऑटोमेटिकली स्टार्ट हो जाएगी। सो एनी वेयर फ्रॉम इंडिया, आउटसाइड इंडिया, यू विश टू टेक अ ब्रॉडवे इमिग्रेशन सर्विसेज, यू कैन अप्लाई विद अस ऑनलाइन फ्रॉम योर होम, फ्रॉम योर कंट्री। थैंक यू। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਗਪ੍ਰੀਤ ਬ੍ਰੌਡਵੇ ਇਮੀਗ੍ਰੇਸ਼ਨ ਸਰਵਿਸਿਜ਼ ਤੋਂ। ਸੋ ਹਮੇਸ਼ਾ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਜਿਵੇਂ ਅਸੀਂ ਸਟੂਡੈਂਟਸ ਨੂੰ ਗਾਈਡ ਕਰਦੇ ਰਹਿੰਦੇ ਹਾਂ ਤਾਂ ਡੈਫੀਨੇਟਲੀ ਉਹਨਾਂ ਕੈਂਡੀਡੇਟਸ ਦੇ ਨਾਲ ਵੀ ਗੱਲ ਕਰੀਏ ਜਿਹੜੇ ਕਿ ਵਿਜ਼ਟਰ ਵੀਜ਼ਾ ਦੇ ਉੱਤੇ ਜਾਂ ਟੂਰਿਸਟ ਵੀਜ਼ਾ ਦੇ ਉੱਤੇ ਆਪਣੀਆਂ ਐਪਲੀਕੇਸ਼ਨਸ ਨੂੰ ਵੱਖ ਵੱਖ ਕੰਟਰੀਜ਼ ਦੇ ਵਿੱਚ ਅਪਲਾਈ ਕਰਦੇ ਨੇ। ਸੋ ਇਸ ਚੈਨਲ ਨੂੰ ਇਨੀਸ਼ੀਏਟ ਕਰਨ ਦਾ, ਇਹਨੂੰ ਚਲਾਉਣ ਦਾ ਵੀ ਸੇਮ ਮਕਸਦ ਰਹਿੰਦਾ। ਸੋ ਇਸ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਆਪਣੇ ਨੈਟਵਰਕ 'ਚ ਸ਼ੇਅਰ ਕਰੋ, ਸੋ ਦੈਟ ਜਿਹੜੇ ਤੁਹਾਡੇ ਵੀ ਦੋਸਤ ਮਿੱਤਰ ਨੇ ਰਿਸ਼ਤੇਦਾਰ ਜਿਹੜੇ ਕਿ ਵਿਜ਼ਟਰ ਵੀਜ਼ਾ ਦੇ ਉੱਤੇ ਐਪਲੀਕੇਸ਼ਨਸ ਨੂੰ ਪ੍ਰੋਸੈਸ ਕਰਨਾ ਚਾਹੁੰਦੇ ਨੇ ਉਹ ਟਾਈਮ ਟੂ ਟਾਈਮ ਅਪਡੇਟਸ ਦੇ ਨਾਲ ਵਾਕਿਫ ਹੈ। ਸੋ ਅੱਜ ਗੱਲ ਕਰਦੇ ਹਾਂ ਟੂਰਿਸਟ ਵੀਜ਼ਾ ਨੂੰ ਲੈ ਕੇ। ਆਮ ਤੌਰ 'ਤੇ ਦੋ ਸ਼ਬਦ ਯੂਜ਼ ਕੀਤੇ ਜਾਂਦੇ ਨੇ, ਦੋ ਵਰਡ ਯੂਜ਼ ਕੀਤੇ ਜਾਂਦੇ ਨੇ, ਵਿਜ਼ਟਰ ਵੀਜ਼ਾ ਐਂਡ ਟੂਰਿਸਟ ਵੀਜ਼ਾ। ਸੋ ਡੈਫੀਨੇਟਲੀ ਵਿਜ਼ਟਰ ਵੀਜ਼ਾ ਨੂੰ ਕਿਤੇ ਨਾ ਕਿਤੇ ਕੋਰਿਲੇਟ ਕੀਤਾ ਜਾਂਦਾ ਹੈ ਤੁਹਾਡੀਆਂ ਫੈਮਿਲੀ ਵਿਜ਼ਿਟਸ ਦੇ ਨਾਲ। ਐਂਡ ਟੂਰਿਸਟ ਵੀਜ਼ਾ ਦੀ ਗੱਲ ਕਰੀਏ ਤਾਂ ਇਹ ਡੈਫੀਨੇਟਲੀ ਸਾਨੂੰ ਇੱਕ ਲਿੰਕ ਦੇ ਤਰਫ ਲੈ ਕੇ ਜਾਂਦਾ ਜਿੱਥੇ ਆਪਾਂ ਟੂਰਿਜ਼ਮ ਦੇ ਪੁਆਇੰਟ ਆਫ ਵਿਊ ਨਾਲ ਗੱਲ ਕਰਦੇ ਹਾਂ। ਸੋ ਮੋਸਟਲੀ ਜਦੋਂ ਆਪਾਂ ਦੇਖਦੇ ਹਾਂ ਤਾਂ ਜਿਹੜੇ ਕੈਂਡੀਡੇਟ ਨੇ, ਦੋਸਤ ਨੇ, ਉਹ ਸਪੋਂਸਰਸ਼ਿਪਸ ਦੇ ਉੱਤੇ ਆਪਣੀਆਂ ਐਪਲੀਕੇਸ਼ਨਸ ਨੂੰ ਪ੍ਰੋਸੈਸ ਕਰਦੇ ਨੇ ਜਿਹੜੇ ਕਿ ਉਹਨਾਂ ਦੇ ਬਲੱਡ ਰਿਲੇਟਿਵਸ, ਅਦਰ ਰਿਲੇਟਿਵਸ ਜਾਂ ਕਈਆਂ ਦੇ ਫਰੈਂਡ ਵੀ ਭੇਜਦੇ ਨੇ। ਸੋ ਡੈਫੀਨੇਟਲੀ ਅਗਰ ਤੁਸੀਂ ਇਨਸਟੈਡ ਆਫ ਸਕਾਲਰ ਆਪਣੇ ਇਨਸਟੈਡ ਆਫ ਸਪੋਂਸਰਸ਼ਿਪ ਦੇ ਅਪਲਾਈ ਕਰ ਰਹੇ ਹੋ ਤਾਂ ਸੈਕਿੰਡ ਵੇ ਆਊਟ ਹੈ ਜੀ ਤੁਹਾਡਾ ਹੋਲੀਡੇ ਪੈਕੇਜ। ਸੋ ਡੈਫੀਨੇਟਲੀ ਜਿਹੜੇ ਦੋਸਤ ਇੱਕ ਟੂਰਿਸਟ ਵੀਜ਼ਾ ਅਪਲਾਈ ਕਰ ਰਹੇ ਹੁੰਦੇ ਨੇ ਉਹਨਾਂ ਨੂੰ ਕਿਹੜੀਆਂ ਚੀਜ਼ਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ? ਸੋ ਸਭ ਤੋਂ ਇੰਪੋਰਟੈਂਟ ਚੀਜ਼ ਰਹਿੰਦੀ ਹੈ ਤੁਹਾਡਾ ਹੋਲੀਡੇ ਪੈਕੇਜ ਦੀ ਡਿਸਕ੍ਰਿਪਸ਼ਨ। ਸੋ ਆਮ ਤੌਰ 'ਤੇ ਜਦੋਂ ਆਪਾਂ ਇੱਕ ਕਵਰਿੰਗ ਲੈਟਰ ਆਪਣੀ ਐਪਲੀਕੇਸ਼ਨ ਦੇ ਨਾਲ ਪ੍ਰੋਸੈਸ ਕਰਦੇ ਹਾਂ ਕੰਟਰੀਜ਼ ਜਿਵੇਂ UK, ਕੈਨੇਡਾ, ਆਸਟ੍ਰੇਲੀਆ ਦੇ ਲਈ, ਬਟ US 'ਚ ਜਾਓ ਤਾਂ ਤੁਸੀਂ ਇੰਟਰਵਿਊ ਪੈਟਰਨ ਦੇ ਵਿੱਚ ਜਦੋਂ ਗੱਲ ਕਰਦੇ ਹੋ ਤਾਂ ਤੁਹਾਨੂੰ ਆਪਣੇ ਹੋਲੀਡੇ ਪੈਕੇਜ ਦੀ ਪੂਰੀ ਨੌਲੇਜ ਹੋਣੀ ਚਾਹੀਦੀ ਹੈ। ਸੋ ਜਦੋਂ ਵੀ ਤੁਸੀਂ ਆਪਣੀ ਵਿਜ਼ਟਰ ਵੀਜ਼ਾ ਦੀ ਐਪਲੀਕੇਸ਼ਨ ਨੂੰ ਡਿਸਕ੍ਰਾਈਬ ਕਰਦੇ ਹੋ ਤਾਂ ਉਹਦੀ ਪ੍ਰੋਪਰ ਆਈਟਨਰੀ ਉਹਦੇ ਵਿੱਚ ਡਿਸਕ੍ਰਾਈਬ ਕਰੋ। ਅਗਰ ਤੁਸੀਂ 10 ਡੇਜ਼ ਦਾ ਪੈਕੇਜ ਲੈ ਕੇ ਜਾ ਰਹੇ ਹੋ, 15 ਡੇਜ਼ ਦਾ ਪੈਕੇਜ ਲੈ ਕੇ ਜਾ ਰਹੇ ਹੋ, ਤਾਂ ਸਿਟੀ ਵਾਈਜ਼ ਅਟਰੈਕਸ਼ਨ ਦੇ ਅਕੋਰਡਿੰਗਲੀ ਆਪਣੀ ਕਵਰਿੰਗ ਲੈਟਰ ਦੇ ਵਿੱਚ ਉਸ ਚੀਜ਼ ਦੀ ਪੂਰੀ ਡਿਸਕ੍ਰਿਪਸ਼ਨ ਦਿਓ, ਸੋ ਦੈਟ ਤੁਸੀਂ ਵੀਜ਼ਾ ਆਫੀਸਰ ਨੂੰ ਕਨਵਿੰਸ ਕਰ ਸਕੋ ਕਿ ਜਿਸ ਹੋਲੀਡੇ ਪੈਕੇਜ ਦੇ ਉੱਤੇ, ਜਿਸ ਟੂਰਿਸਟ ਵੀਜ਼ਾ ਦੇ ਉੱਤੇ ਤੁਸੀਂ ਉਸ ਕੰਟਰੀ ਦੇ ਵਿੱਚ ਮੂਵ ਔਨ ਕਰ ਰਹੇ ਹੋ ਟੈਂਪਰੇਰੀ ਬੇਸਿਸ 'ਤੇ 10-15 ਦਿਨ ਲਈ, ਤੁਹਾਡੇ ਕੋਲ ਇੱਕ ਵੈਲ ਡਿਫਾਈਨਡ ਪਲਾਨ ਹੈ। ਉਹਦੇ ਵਿੱਚ ਆਪਣੀਆਂ ਅਕੋਮੋਡੇਸ਼ਨਸ ਦੇ ਬਾਰੇ ਗੱਲ ਕਰੋ, ਆਪਣੀ ਟਰੈਵਲਿੰਗ ਬਾਰੇ ਗੱਲ ਕਰੋ, ਕਿਹੜੀਆਂ ਅਟਰੈਕਸ਼ਨਸ ਤੁਸੀਂ ਵਿਜ਼ਿਟ ਕਰੋਗੇ, ਉਹ ਹਰ ਇੱਕ ਚੀਜ਼ ਨੂੰ ਪ੍ਰੋਪਰ ਮੈਨਰ ਦੇ ਵਿੱਚ ਐਕਸਪਲੇਨ ਕਰੋ, ਇੱਕ ਪ੍ਰੋਪਰ ਆਈਟਨਰੀ ਬਣਾ ਕੇ ਡੇ ਟੂ ਡੇ ਬੇਸਿਸ ਦੀ। ਆਮ ਤੌਰ 'ਤੇ ਜਦੋਂ ਵਿਜ਼ਟਰ ਐਪਲੀਕੇਸ਼ਨ ਜਾਂ ਟੂਰਿਸਟ ਐਪਲੀਕੇਸ਼ਨਸ ਨੂੰ ਫਾਈਲ ਕਰਦੇ ਨੇ ਦੋਸਤ, ਤਾਂ ਉਹ ਇਸ ਚੀਜ਼ ਨੂੰ ਸਿਰਫ ਇੱਕ ਬਰੀਫ ਕਰ ਦਿੰਦੇ ਨੇ ਕਿ ਮੈਂ ਜੀ 10 ਦਿਨ ਦੇ ਲਈ US ਘੁੰਮਣ ਜਾ ਰਿਹਾ, ਮੈਂ ਕੈਨੇਡਾ ਘੁੰਮਣ ਜਾ ਰਿਹਾ, ਬਟ ਉਹਦੀ ਕੋਈ ਐਕਸਪਲੇਨੇਸ਼ਨ ਜਿਹੜੀ ਹੈ ਉਹ ਨਹੀਂ ਦਿੱਤੀ ਜਾਂਦੀ। ਸੋ ਆਪਣੇ ਉਸ ਪੈਕੇਜ ਨੂੰ, ਉਸ ਆਈਟਨਰੀ ਨੂੰ, ਉਸ ਪਲਾਨ ਨੂੰ ਜ਼ਰੂਰ ਇਨ ਡਿਟੇਲ ਡਿਸਕ੍ਰਾਈਬ ਕਰੋ ਐਂਡ ਵੀਜ਼ਾ ਆਫੀਸਰ ਨੂੰ ਇੱਕ ਪ੍ਰੋਪਰ ਡਿਸਕ੍ਰਿਪਸ਼ਨ ਜਿਹੜੀ ਹੈ ਉਹ ਐਨਾਲਿਸਿਸ ਹੋ ਸਕੇ। ਸੋ ਜੁੜੇ ਰਹੋ ਜੀ ਸਾਡੇ ਇਸ ਚੈਨਲ ਦੇ ਨਾਲ। ਸਾਡੀ ਕੋਸ਼ਿਸ਼ ਰਹੇਗੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਇਹਨਾਂ ਚੀਜ਼ਾਂ ਦੇ ਨਾਲ, ਅਪਡੇਟਸ ਦੇ ਨਾਲ ਬਿਲਕੁਲ ਟਾਈਮ ਟੂ ਟਾਈਮ ਵਾਕਿਫ ਕਰਦੇ ਰਹੀਏ। ਸੋ ਅੱਜ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ। ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।